ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 7 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ, ਤੇ 4 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਜਿਹੜੇ ਇਹ ਵਾਲੇ 2 ਕੁੰਡੇ ਨੇ ਇਹਨਾਂ ਦੀ ਆਪਾਂ ਕੇਵਲ ਬਦਲੀ ਕਰਾਂਗੇ। ਤੇ ਦੂਸਰੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਜਿਹੜਾ ਇਹ ਆਪਣੇ ਕੋਲ ਵਿਚਕਾਰ ਸਿੱਧਾ ਕੁੰਡਾ ਹੈ, ਇਹਨੂੰ ਆਪਾਂ ਦੂਸਰੀ ਸਿਲਾਈ 'ਚੋਂ ਬੁਣਾਂਗੇ। ਇੱਥੋਂ ਇਹ ਸਿਲਾਈ ਤੋਂ ਨਹੀਂ ਬੁਣਾਂਗੇ, ਇਹਨੂੰ ਨੀਚੇ ਵਾਲੇ ਇਸ ਕੁੰਡੇ 'ਚੋਂ ਬੁਣਾਂਗੇ। ਅੱਗੇ ਫਿਰ ਇਹ 2 ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਦੂਸਰੇ ਕੁੰਡੇ ਨੂੰ ਇਸ ਤਰ੍ਹਾਂ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਇਹ 2 ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਦੂਸਰੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ, ਪਹਿਲੇ ਕੁੰਡੇ ਨੂੰ ਬਾਅਦ ਵਿੱਚ। ਸਿੱਧੇ ਕੁੰਡੇ ਨੂੰ ਆਪਾਂ ਦੂਸਰੀ ਸਿਲਾਈ ਵਿੱਚੋਂ ਬੁਣਾਂਗੇ ਇਸ ਤਰ੍ਹਾਂ। ਤੇ ਇਹ 2 ਕੁੰਡਿਆਂ ਦੀ ਆਪਾਂ ਕੇਵਲ ਬਦਲੀ ਕਰਾਂਗੇ। ਪਹਿਲਾ ਕੁੰਡਾ ਬਾਅਦ 'ਚ ਬੁਣਾਂਗੇ, ਬਾਅਦ ਵਾਲਾ ਕੁੰਡਾ ਪਹਿਲਾਂ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਦੂਸਰੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇਹ ਸਿੱਧੇ ਕੁੰਡੇ ਨੂੰ ਆਪਾਂ ਦੂਸਰੀ ਸਿਲਾਈ 'ਚੋਂ ਬੁਣਾਂਗੇ, ਤੇ ਫਿਰ ਪਿੱਛੋਂ ਪਹਿਲੇ ਕੁੰਡੇ ਨੂੰ ਛੱਡ ਕੇ ਦੂਸਰੇ ਕੁੰਡੇ ਨੂੰ ਬੁਣਾਂਗੇ, ਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬੁਣਾਂਗੇ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, ਲਾਸਟ ਦਾ ਕੁੰਡਾ ਸਿੱਧਾ। ਦੂਸਰੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਤੇ ਲਾਸਟ ਦਾ ਕੁੰਡਾ ਉਲਟਾ। ਤੀਸਰੀ ਸਿਲਾਈ, ਪਹਿਲਾ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਹੁਣ ਫਿਰ ਆਪਾਂ ਇਹ 2 ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਪਹਿਲਾਂ ਆਪਾਂ ਨੇ ਇਹ ਵਾਲਾ ਕੁੰਡਾ ਅੱਗੋਂ ਦੀ ਬੁਣਿਆ ਸੀ ਤੇ ਬਾਹਰ ਲਿਆਂਦਾ ਸੀ, ਤੇ ਬਾਹਰ ਵਾਲਾ ਕੁੰਡਾ ਅੰਦਰ। ਹੁਣ ਆਪਾਂ ਨੇ ਇਹ ਬਾਹਰ ਵਾਲਾ ਕੁੰਡਾ ਅੰਦਰ ਲੈ ਕੇ ਆਉਣਾ, ਤੇ ਅੰਦਰ ਵਾਲਾ ਬਾਹਰ, ਤੇ ਇਹਨੂੰ ਪਹਿਲਾਂ ਆਪਾਂ ਬੈਕ ਸਾਈਡ ਤੋਂ ਪਹਿਲਾਂ ਬੁਣਾਂਗੇ ਇਸ ਤਰ੍ਹਾਂ ਕਰਕੇ, ਇਹਨੂੰ ਬਾਅਦ ਵਿੱਚ। ਇਹ ਸਿੱਧਾ ਕੁੰਡਾ ਆਪਾਂ ਦੂਸਰੀ ਸਿਲਾਈ 'ਚੋਂ ਬੁਣਾਂਗੇ, ਤੇ ਇਸ ਵਾਲੇ ਕੁੰਡਿਆਂ ਦੀ ਆਪਾਂ ਕੇਵਲ ਬਦਲੀ ਪਹਿਲਾਂ ਇਸ ਤਰ੍ਹਾਂ ਕੀਤੀ ਸੀ, ਹੁਣ ਇਸ ਵਾਲੇ ਕੁੰਡਿਆਂ ਦੀ ਇਸ ਤਰ੍ਹਾਂ ਕੇਵਲ ਬਦਲੀ ਕਰਾਂਗੇ। ਬਾਹਰਲਾ ਕੁੰਡਾ ਅੰਦਰ ਲੈ ਕੇ ਆਵਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ। ਹੁਣ ਆਪਾਂ ਨੇ ਇਹ ਬਾਹਰ ਵਾਲਾ ਕੁੰਡਾ ਅੰਦਰ ਲੈ ਕੇ ਆਉਣਾ, ਤੇ ਅੰਦਰ ਵਾਲਾ ਬਾਹਰ ਹੈ। ਪਹਿਲਾਂ ਬੈਕ ਸਾਈਡ ਤੋਂ ਦੂਸਰਾ ਕੁੰਡਾ ਬੁਣਾਂਗੇ, ਫਿਰ ਇਹ ਪਹਿਲਾਂ ਵਾਲਾ ਕੁੰਡਾ। ਸਿੱਧਾ ਕੁੰਡਾ ਆਪਾਂ ਦੂਸਰੀ ਸਿਲਾਈ 'ਚੋਂ ਬੁਣਾਂਗੇ, ਤੇ ਇਸ ਵਾਲੇ ਕੁੰਡੇ ਨੂੰ ਆਪਾਂ ਅੰਦਰ ਲੈ ਕੇ ਆਵਾਂਗੇ। ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ ਅੱਗੋਂ ਦੀ, ਤੇ ਪਹਿਲੇ ਨੂੰ ਬਾਅਦ ਵਿੱਚ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ। ਹੁਣ ਆਪਣੇ ਇਹ ਵਾਲਾ ਕੁੰਡਾ ਬਾਹਰ ਲੈ ਕੇ ਆਉਣਾ, ਇਹਨੂੰ ਆਪਾਂ ਪਹਿਲਾਂ ਬੁਣਾਂਗੇ, ਤੇ ਇਸ ਵਾਲੇ ਕੁੰਡੇ ਨੂੰ ਬਾਅਦ ਵਿੱਚ। ਸਿੱਧਾ ਕੁੰਡਾ ਆਪਾਂ ਦੂਸਰੀ ਸਿਲਾਈ 'ਚੋਂ ਬੁਣਾਂਗੇ, ਤੇ ਇਹ ਵਾਲਾ ਕੁੰਡਾ ਆਪਾਂ ਬਾਹਰ ਲੈ ਕੇ ਜਾਣਾ, ਇਹ ਵਾਲਾ ਅੰਦਰ, ਤੇ ਇਹਨੂੰ ਆਪਾਂ ਪਹਿਲਾਂ ਬੁਣਾਂਗੇ ਅੱਗੇ ਦੀ। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, ਤੇ ਲਾਸਟ ਦਾ ਕੁੰਡਾ ਸਿੱਧਾ। ਚੌਥੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ,
ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਤੇ ਲਾਸਟ ਦਾ ਕੁੰਡਾ ਉਲਟਾ। ਇਹਨਾਂ 4 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।